ਪਿਛਲੇ ਦਿਨੀ ਪਿੰਡ ਮੋਰਾਵਾਲੀ ਦੇ ਕੋਰੋਨਾ ਵਾਇਰਸ ਪੋਜ਼ਿਟਿਵ ਵਿਅਕਤੀ ਦੇ ਸੰਪਰਕ ਵਿੱਚ ਆਏ ਵਿਅਕਤੀਆਂ ਵਿੱਚੋਂ 19 ਵਿਅਕਤੀ ਸਿਵਲ ਹਸਪਤਾਲ ਦੇ ਆਈਸੋਲੇਸ਼ਨ ਵਾਰਡ ਵਿੱਚ ਜੇਰੇ ਇਲਾਜ ਹਨ, ਜਿਨ੍ਹਾਂ ਦੇ ਸੈਂਪਲ ਲੈ ਕੇ ਜਾਂਚ ਲਈ ਚੰਡੀਗੜ੍ਹ ਭੇਜ ਦਿੱਤੇ ਗਏ ਹਨ। ਜ਼ਿਲ੍ਹੇ ਵਿੱਚ ਹੁਣ ਤੱਕ 56 ਸ਼ੱਕੀ ਲੱਛਣਾਂ ਵਾਲੇ ਵਿਅਕਤੀ ਦੇ ਸੈਂਪਲ ਲਏ ਗਏ ਹਨ, ਜਿਨ੍ਹਾਂ ਵਿੱਚੋਂ 12 ਦੀ ਰਿਪੋਰਟ ਪ੍ਰਾਪਤ ਹੋ ਚੁੱਕੀ ਹੈ। 2 ਪੋਜ਼ਿਟਿਵ ਪਾਏ ਗਏ ਹਨ। ਮੋਰਾਵਾਲੀ ਦੇ ਪਹਿਲਾ ਪੋਜ਼ਿਟਿਵ ਵਿਅਕਤੀ ਦੇ ਪਰਿਵਾਰ ਮੈਂਬਰ ਦੀ ਰਿਪੋਰਟ ਪੋਜ਼ਿਟਿਵ ਆਈ ਹੈ ਤੇ ਇਹ ਹਰਭਜਨ ਸਿੰਘ ਦਾ ਪੁੱਤਰ ਗੁਰਪ੍ਰੀਤ ਸਿੰਘ ਹੈ, ਜਿਸ ਦੀ ਉਮਰ 31 ਸਾਲ ਹੈ। ਹਾਂਜੀ ਸਰ, ਕੀ ਰਿਪੋਰਟ ਆ ਹੁਣ ਤੱਕ? ਹੁਣ ਤੱਕ ਅਸੀਂ ਟੋਟਲ 56 ਲੋਕਾਂ ਦੇ ਜਿਹੜੇ ਸਸਪੈਕਟਡ ਹੈਗੇ ਆ ਉਹਨਾਂ ਦੇ ਸੈਂਪਲ ਲੈ ਚੁੱਕੇ ਹਾਂ, ਔਰ ਇਹਨਾਂ ਵਿੱਚੋਂ 11 ਜਿਹੜੀਆਂ ਹੈਗੀਆਂ 11 ਦੀ ਰਿਪੋਰਟ ਅਸੀਂ ਪ੍ਰਾਪਤ ਕਰ ਲਈ ਹੈ। 11 ਦੇ ਵਿੱਚੋਂ ਅਸੀਂ ਜਿਹੜੇ ਰਿਪੋਰਟ ਆਈ ਹੈ ਉਹਦੇ ਵਿੱਚ ਦੋ ਜਿਹੜੇ ਪੋਜ਼ਿਟਿਵ ਹੁਣ ਤੱਕ ਆਏ ਨੇ, ਅਤੇ ਜਿਹੜੇ 45 ਮਰੀਜ਼ਾਂ ਦੀ ਜਿਹੜੀ ਹੈਗੀ ਹੈ ਰਿਪੋਰਟ ਵਾਲੇ ਆਉਣੀ ਬਾਕੀ ਹੈ। ਔਰ ਇਹਦੇ ਵਿੱਚ ਅਸੀਂ ਇਹੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਆਪਣੇ ਘਰ ਦੇ ਵਿੱਚ ਇਕਾਂਤਵਾਸ ਦੇ ਵਿੱਚ ਰਹਿਣ, ਬਾਹਰ ਆਉਣ ਦੀ ਕੋਸ਼ਿਸ਼ ਨਾ ਕਰਨ, ਔਰ ਜਿੰਨੀ ਦੇਰ ਹੋ ਸਕੇ ਆਪਣੇ ਘਰਾਂ ਦੇ ਵਿੱਚ ਤੈਨਾਤ ਰਹਿਣ, ਤਾਂ ਕਿ ਜਿਹੜਾ ਇਹ ਵਾਇਰਸ ਹੈ ਕਮਿਊਨਿਟੀ ਦੇ ਅੰਦਰ ਨਾ ਸਪਰੈਡ ਕਰ ਸਕੇ। ਅੱਜ ਕੀ ਤੀ ਮੋਰਾਵਾਲੇ ਦੀ ਆਈ ਹੈ ਪੋਜ਼ਿਟਿਵ ਆ ਗਈ, ਮੁੰਡੇ ਦਾ ਕੀ ਨਾਮ ਹੁੰਦਾ ਜੀ? ਹਾਂ, ਜਿਹੜਾ ਪਹਿਲਾਂ ਪੇਸ਼ੈਂਟ ਡਾਕਟਰ ਸੀਗਾ ਹਰਭਜਨ ਸਿੰਘ, ਉਹਦਾ ਬੇਟਾ ਜਿਹੜਾ ਸੀਗਾ ਉਹ ਪੋਜ਼ਿਟਿਵ, ਉਹਨਾਂ ਦੀ ਰਿਪੋਰਟ ਆਈ। ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਮੋਰਾਵਾਲੀ ਪਿੰਡ ਜਾ ਕੇ ਸੰਪਰਕ ਵਾਲੇ ਪਰਿਵਾਰਾਂ ਦੀ ਸਕੈਨਿੰਗ ਕੀਤੀ ਜਾ ਰਹੀ ਹੈ। ਇਹ ਜਾਣਕਾਰੀ ਸਿਵਲ ਸਰਜਨ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕੀਤੀ। ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ।